8 ਲੱਖ ਵਾਲਾ ਕੱਪੜਾ ਧੋਣਾਗੇ ਪੈਂਟ ਨਵੀਂ ਲਿਆਵਾਂਗੇ ਹੁਣ ਤਾਂ ਵਾਹ ਗੁਰੂ ਬਾਬਾ ਆਇਆ ਨਹੀਂ ਸਹੀ ਹੈ ਭਾਈ ਤੁਸੀਂ ਲੈ ਆਓ ਉਹ ਨਹੀਂ ਡੈਗਦੀ ਵਾਹ ਗੁਰੂ ਦੇਖ ਮਾਰਦਾ ਫਕਾਰਾ ਇਹਦੇ ਫਕਾਰੇ ਦੇ ਤਾਂ ਗਾਇਸ ਮਰੇ ਆ ਅਸੀਂ ਆਈ ਤਾਂ ਬਾਈ ਆਪਾਂ ਨਾਂ ਨਹੀਂ ਲੈਂਦੇ ਕਈਆਂ ਦੇ ਦੰਦਲਾਂ ਪੈਣੀਆਂ ਹਨਾ ਡੰਡੀਆਂ ਹੀ ਲੱਗੂ ਡੰਡੀਆਂ ਕਿੱਧਰ ਨੂੰ ਚੱਲੀਏ ਵਾਹ ਬਾਜ ਤਾਂ ਬਾਕੀ ਘੈਂਟ ਆ ਨਾ ਟਰੈਕਟਰ ਤੇ ਗੇੜਾ ਗੁੜਾ ਕੱਢ ਆਂਦਾ ਆਪਾਂ ਤੇ ਬਾਜ ਬੂਜ ਪੂਰੀ ਵਧੀਆ ਲੱਗੀ ਬਾਕੀ ਹਜੇ ਕਦੋਂ